ਪੁਲਿਸ ਦੀ ਹਿਰਾਸਤ 'ਚ ਖੜ੍ਹੇ ਇਸ ਵਿਅਕਤੀ ਨੂੰ ਜਿਸ ਅਪਰਾਧ ਲਈ ਫੜਿਆ ਗਿਆ ਹੈ ਉਹ ਸੁਣ ਕੇ ਤੁਹਾਡੇ ਵੀ ਰੋਂਗਟੇ ਖੜ੍ਹੇ ਹੋ ਜਾਣਗੇ। ਜਿਸ ਸਮੇਂ ਸਾਰਾ ਮੁਲਕ ਨਵੇਂ ਸਾਲ ਦਾ ਜਸ਼ਨ ਮਨਾ ਰਿਹਾ ਸੀ ਉਸ ਸਮੇਂ ਲੁਧਿਆਣਾ ਦੇ 38 ਸਾਲਾ ਅਰੁਣ ਰਾਣਾ ਨੇ ਆਪਣੇ ਹੀ ਜਿਗਰੀ ਦੋਸਤ ਦੀਪੇਸ਼ ਸੇਠੀ ਨੂੰ ਮੌਤ ਦਾ ਤੋਹਫ਼ਾ ਦੇਣ ਦਾ ਪਲੈਨ ਬਣਾਇਆ। ਅਰੁਣ ਰਾਣਾ ਨੇ ਅੱਧੀ ਰਾਤ ਤੱਕ ਆਪਣੇ ਦੋਸਤ ਨੂੰ ਸ਼ਰਾਬ ਪਿਲਾਈ ਅਤੇ ਉਸ ਉੱਤੇ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ। ਆਖਿਰ ਕਿਉਂ ਇੱਕ ਇਨਸਾਨ ਆਪਣੇ ਹੀ ਦੋਸਤ ਦੀ ਜਾਨ ਦਾ ਦੁਸ਼ਮਣ ਬਣ ਗਿਆ? ਆਖਿਰ ਐਸਾ ਕੀ ਹੋਇਆ ਜੋ ਅਰੁਣ ਰਾਣਾ ਨੂੰ ਹੈਵਾਨੀਅਤ ਦੀਆਂ ਹੱਦਾਂ ਪਾਰ ਕਰਨੀਆਂ ਪਈਆਂ? ਇਸ ਪਿਛਲਾ ਕਾਰਨ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਦਰਅਸਲ ਦੋਸ਼ੀ ਅਰੁਣ ਰਾਣਾ ਦੇ ਦੀਪੇਸ਼ ਸੇਠੀ ਦੀ ਪਤਨੀ ਨਾਲ 1.5 ਸਾਲ ਤੋਂ ਨਾਜਾਇਜ਼ ਸੰਬੰਧ ਸਨ, ਜਿਸ ਕਾਰਨ ਉਸਨੇ ਆਪਣੇ ਦੋਸਤ ਨੂੰ ਰਸਤੇ ਚੋਂ ਹਟਾ ਕੇ ਉਸਦੀ ਪਤਨੀ ਨਾਲ ਵਿਆਹ ਰਚਾਉਣ ਦਾ ਪਲੈਨ ਬਣਾਇਆ। ADCP ਸੁਰਿੰਦਰ ਲਾਂਬਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਦੀਪੇਸ਼ ਸੇਠੀ ਨੂੰ ਮਰਿਆ ਸਮਝ ਕੇ ਅਰੁਣ ਰਾਣਾ ਉਸਨੂੰ ਛੱਡ ਗਿਆ, ਪਰ ਦੀਪੇਸ਼ ਅਜੇ ਜ਼ਿੰਦਾ ਸੀ ਅਤੇ ਹੁਣ ਹਸਪਤਾਲ 'ਚ ਭਰਤੀ ਹੈ ਜਿੱਥੇ ਉਸਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਇਆ ਕਿ ਦੀਪੇਸ਼ ਸੇਠੀ ਦਾ ਜੋ ਪੜੋਸੀ ਹੈ ਅਰੁਣ ਕੁਮਾਰ, ਉਸਨੇ ਜੋ ਹੈ ਆਪਣਾ ਐਕਸਟਰਾ ਮੈਰਿਟਲ ਅਫੇਅਰ ਕੀ ਵਜ੍ਹਾ ਸੇ ਪੈਟਰੋਲ ਡਾਲ ਕੇ ਔਰ ਉਸਕੋ ਜਾਨ ਸੇ ਮਾਰਨ ਦੀ ਕੋਸ਼ਿਸ਼ ਕੀ ਹੈ। ਬਾਕੀ ਫਰਦਰ ਇਨਵੈਸਟੀਗੇਸ਼ਨ ਹਮ ਕਰ ਰਹੇ ਹੈਂ, ਆਪਕੋ ਅਪਡੇਟ ਕਰੇਂਗੇ। ਕਾਨੂੰਨ ਸਭ ਨੂੰ ਹੱਕ ਦਿੰਦਾ ਹੈ ਕਿ ਜੇਕਰ ਉਹ ਆਪਣੀ ਸ਼ਾਦੀਸ਼ੁਦਾ ਰਿਸ਼ਤੇ ਤੋਂ ਖੁਸ਼ ਨਹੀਂ ਤਾਂ ਉਸਨੂੰ ਤਲਾਕ ਲੈ ਸਕਦਾ ਹੈ ਅਤੇ ਆਪਣੀ ਨਵੀਂ ਦੁਨੀਆ ਸ਼ੁਰੂ ਕਰ ਸਕਦਾ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਕੁਝ ਅਜਿਹੇ ਖੌਫਨਾਕ ਰਸਤਾ ਚੁਣਦੇ ਨੇ ਜੋ ਕਈ ਲੋਕਾਂ ਦੀ ਦੁਨੀਆ ਤਬਾਹ ਕਰ ਦਿੰਦਾ ਹੈ। ਕਾਨੂੰਨ ਨੂੰ ਹੱਥ 'ਚ ਲੈਣ ਵਾਲੇ ਇਹ ਲੋਕ ਆਪਣਾ ਸਭ ਕੁਝ ਵੀ ਗਵਾ ਬੈਠਦੇ ਨੇ ਅਤੇ ਜੇ ਕੁਝ ਹੱਥ ਆਉਂਦਾ ਹੈ ਤਾਂ ਉਹ ਸਿਰਫ ਹੱਥ ਕੜੀ। ਬਿਊਰੋ ਰਿਪੋਰਟ, TV Punjab।